कल जोड़ा शब्द लिया सी कबीर जी का, वो केवल रहो दी पंक्ति तक ही समझो विचार हुई सी ओदी। गहां भी एवें टूक मात्र थोड़ी जी विचार हुई है ओह, पर फिर विचारदे होर उहनूं विस्तार नाल ज़्यादा समझ आवे भी कि असल दे विच ये जिहड़ा शब्द है ये सारी गुरमत दी खेड़ दे विच छुपी हुई है। सारी गुरमत दा निचोड़ है। असी क्यों साडा जन्म होया है, होया सी, की करना सी आए सी, उहनूं क्यों असी कर नहीं सके, की कर रहे हैं, ते जिहड़ा जन्म है बीतदा जा रहा है। जे नहीं कर रहे वो काम जिहड़ा करना चाहिदा सी तां सानू नुकसान की होऊगा, जन्म चलिया जाऊगा। आदमी दे जन्म विच ये गल है कि आदमी मूर्खता ही कर लैंदा, बाकी होर किसी जन्म दे विच थल्ले नूं नहीं जांदा। ये भी एक विचारन वाली गल है, ये पक्ष भी बहुत जरूरी है। जरूरी तो दुनिया ये सारे पक्ष एक दूसरे नाल लिंकड़े ने गुरबाणी दे, गल इक्को ही है सारी। कहानियां अड अड नहीं, इक्को ही गल है अल्फ तो ये तक सार कोई पक्ष बचा लो, एक उस नाल लिंकड़ उसे राजा राम की कहानी ना। ये राजा राम की कहानी है, कबीर जी कहते ने जानी जानी रे राजा राम की कहानी। अंतर ज्ञान जोत प्रगट, जिहदे अंदर ज्ञान पैदा होंदा, जोत जगदी है। सुत्ती कला जागदी है, जिहदे अंदर सुत्ती बुद्ध जागदी है। सुत्ती जिहड़ी मत जागदी है, सोई सोई जागदी है। जद फिर वो प्रकाश हुंदा, प्रकाश नहीं हुंदा। जद असीं सुत्ते पए हुंदे आ, हनेरा हुंदा साडा, सुन्ना मंदर हुंदा। ਜਾਂ ਜਾਗਦੇ ਆ ਨਾ, ਉਹ ਪ੍ਰਕਾਸ਼ ਹੁੰਦਾ ਅੰਦਰ, ਜਿਹੜਾ ਉਹਨੂੰ ਪ੍ਰਕਾਸ਼ ਕਹਿੰਦੇ ਨੇ। ਸੂਰਜ ਚੜ੍ਹਦਾ ਬਾਹਰ ਪ੍ਰਕਾਸ਼ ਹੁੰਦਾ, ਪ੍ਰਕਾਸ਼ ਅੱਖਾਂ ਨੂੰ ਦੀਂਦਾ, ਪ੍ਰਕਾਸ਼ ਅੱਖਾਂ ਨੂੰ ਨਹੀਂ ਦੀਂਦਾ ਹੁੰਦਾ। ਉਹ ਰੋਸ਼ਨੀ ਆ ਜਿਹੜੀ ਅੱਖਾਂ ਨੂੰ ਨਹੀਂ ਦੀਂਦੀ। ਪ੍ਰਕਾਸ਼ ਜਿਹੜੀ ਅੱਖਾਂ ਦੇ ਥਰੂ ਦੀਂਦੀ ਹੈ ਰੋਸ਼ਨੀ, ਮਾਇਆ ਦਾ ਪ੍ਰਕਾਸ਼ ਹੈ। ਪ੍ਰਕਾਸ਼ ਮਾਇਆ ਨਾ ਕਰੀਦਾ। ਦੀਵਾ ਜਾਲ ਕੇ ਕਰ ਲਓ, ਬਿਜਲੀ ਨਾ ਹੋ ਜਾਂਦਾ, ਲਾਈਟ ਅੱਗ ਦੇ ਵਿੱਚੋਂ ਪ੍ਰਕਾਸ਼ ਹੁੰਦਾ। ਹੋਰ ਕਈ ਜਾਨਵਰ ਨੇ ਉਹਨਾਂ ਦੇ ਵਿੱਚ ਵੀ ਹੁੰਦਾ, ਹੀਰੇ ਜਵਾਹਰਾਤ 'ਚ ਵੀ ਹੁੰਦਾ। ਉਹ ਪ੍ਰਕਾਸ਼ ਹੁੰਦਾ ਜਿਹਨੂੰ ਅੱਖ ਨਾਲ ਦੇਖ ਲਈਏ ਅਸੀਂ, ਰੋਸ਼ਨੀ ਨੂੰ। ਜਿਹੜੀ ਜੋਤ ਹੈ ਅਸੀਂ ਉਹ ਵੀ ਪ੍ਰਕਾਸ਼ ਵਾਲੀ ਉਹ ਬਣਾਈ ਹੋਈ ਹੈ, ਨਕਲੀ ਹੈ ਉਹ। ਜਿਹੜੀ ਗਿਆਨ ਦੀ ਜੋਤ ਹੈ, ਗਿਆਨ ਦਾ ਦੀਪ ਹੈ। ਨਾ ਗਿਆਨ ਅੱਖ ਨੂੰ ਦੀਂਦਾ, ਨਾ ਦੀਵਾ ਅੱਖ ਨੂੰ ਦੀਂਦਾ, ਨਾ ਉਹਦੀ ਰੋਸ਼ਨੀ ਅੱਖ ਨੂੰ ਦੀਂਦੀ ਹੈ। ਗਿਆਨ ਦਾ ਪ੍ਰਕਾਸ਼ ਹੁੰਦਾ। ਅੰਤਰ ਜੋਤ ਗਿਆਨ ਪ੍ਰਗਾਸਾ, ਕਹਿਣ ਗੁਰਮੁਖ ਬਿਰਲੇ ਜਾਣੀ। ਕਿਸੇ ਬਿਰਲੇ ਗੁਰਮੁਖ ਨੇ ਰਾਜਾ ਰਾਮ ਕੀ ਕਹਾਣੀ ਹੈ। ਦਸ ਬਾਦਸ਼ਾਹ ਕਹਿੰਦੇ ਨੇ ਜਿਹਨੇ ਜਾਣੀ ਤੇ ਬਖਾਣੀ ਹੈ। ਜਿਹਨੇ ਜਾਣੀ ਹੈ ਉਹਨੇ ਬਖਾਣੀ ਵੀ ਹੈ, ਦੱਸੀ ਵੀ ਹੈ। ਜਿਹਨੇ ਦੱਸੀ ਨਹੀਂ ਉਹਨੇ ਜਾਣੀ ਵੀ ਹੈ ਨਹੀਂ। ਉਹ ਕਹੀ ਜਾਵੇ ਮੈਂ ਜਾਣੀ ਹੈ, ਦੱਸ। ਜੇ ਦੱਸ ਨਹੀਂ ਸਕਦਾ ਨਹੀਂ ਜਾਣੀ। ਜਿਹੜਾ ਜਾਣ ਲੈਂਦਾ ਦੱਸੇ ਬਿਨਾਂ ਰਹਿ ਨਹੀਂ ਸਕਦਾ। ਜਿਹੜਾ ਝੂਠ ਬੋਲਦਾ ਮੈਂ ਜਾਣ ਲਈ, ਉਹ ਦੱਸ ਨਹੀਂ ਸਕਦਾ। ਜਿਹਨੇ ਜਾਣੀ ਹੈ ਉਹਨੇ ਬਖਾਣੀ ਹੈ, ਜਿਹਨੇ ਬਖਾਣੀ ਨਹੀਂ ਉਹਨੇ ਜਾਣੀ ਨਹੀਂ। ਭਗਤ ਕਬੀਰ ਜੀ ਇਸੇ ਕਰਕੇ ਕਹਿੰਦੇ ਨੇ ਉਹਨਾਂ ਨੂੰ, ਜਿਹੜੇ ਕਹਿੰਦੇ ਨੇ ਨਾ ਵੀ ਜਿਹੜਾ ਜਾਣ ਲੈਂਦਾ ਚੁੱਪ ਹੋ ਜਾਂਦਾ। ਛਪਾਉਣੀ ਚਾਹੀਦੀ ਹੈ ਭੋਜਨ ਭਜਨ ਖਜ਼ਾਨਾ ਨਾਰੀ, ਇਹ ਸਭ ਪੜਦੇ ਦੇ ਅਧਿਕਾਰੀ ਵੀ ਛਪਾਉਣੇ ਚਾਹੀਦੇ ਨੇ। ਭਗਤ ਕਬੀਰ ਜੀ ਕਹਿ ਰਹੇ ਨੇ ਕਾਇਰੇ ਬਕਵਾਸ ਲਾਇਓ। ਕਿਉਂ ਬਕਵਾਸ ਕਰਦੇ ਹੋ? ਬਕਵਾਸ ਲਾਇਓ। ਜਿਹੜੇ ਬੜੇ ਬੜੇ ਸੰਤ ਤੇ ਕਹਿੰਦੇ ਤੇ ਵੀ ਭੋਜਨ ਭਜਨ ਖਜ਼ਾਨਾ ਨਾਰੀ, ਸਭ ਪੜਦੇ ਦੇ ਅਧਿਕਾਰੀ। ਜਿਹੜਾ ਕਹਿੰਦੇ ਪਾ ਲੈਂਦਾ ਉਹ ਤਾਂ ਬੋਲਦਾ ਹੀ ਨਹੀਂ।
ਭਗਤ ਨਹੀਂ ਮੰਨਦੇ ਇਸ ਗੱਲ ਨੂੰ, ਨਾਮਦੇਵ ਵੀ ਨਹੀਂ ਮੰਨਦਾ ਇਸ ਗੱਲ ਨੂੰ, ਗੁਰੂ ਵੀ ਨਹੀਂ ਮੰਨਦੇ ਇਸ ਗੱਲ ਨੂੰ, ਗੁਰਬਾਣੀ ਨਹੀਂ ਇਸ ਗੱਲ ਨੂੰ ਮੰਨਦੀ। ਇਹ ਠੱਗਾਂ ਦੀ ਠੱਗੀ ਸੀ। ਤਾਂ ਹੀ ਕਹਿੰਦੇ ਨਾ ਤਰਕ ਨਾ ਕਰੋ ਸਾਡੇ 'ਤੇ। ਤਰਕ ਕਰਨਾ ਜੇ ਪੱਲੇ ਹੁੰਦਾ ਤਾਂ ਕਹਿੰਦੇ ਵੀ ਤਰਕ ਕਰੋ ਜਿੰਨੇ ਮਰਜ਼ੀ। ਅਸੀਂ ਕਹਿੰਦੇ ਜਿੰਨੇ ਮਰਜ਼ੀ ਤਰਕ ਕਰੋ, ਜਾਓ ਦੁਨੀਆ ਦੇ ਸਾਰੇ ਤਰਕ ਲਿਆਓ, ਦੇਖੀਏ ਤੁਹਾਡੇ ਤਰਕ ਇਹੋ ਜਿਹੇ ਨੇ। ਤਰਕਾਂ ਤੋਂ ਡਰਨ ਵਾਲੇ ਜਿਹੜੇ ਆਦਮੀ ਨੇ, ਕਿਉਂ ਡਰਦੇ ਨੇ? ਪੱਲੇ ਕੱਖ ਨਹੀਂ ਹੈ ਤਾਂ ਡਰਦੇ ਨੇ। ਜਾਂ ਲਿਆਓ ਤਰਕ ਜਿੰਨੇ ਹੈਗੇ ਲਿਆਓ, ਮੇਰੇ ਕੋਲ ਲਿਆਓ ਤਰਕ, ਦੇਖਾਂ ਮਾੜਾ ਤੁਹਾਡੇ ਤਰਕ ਇਹੋ ਜਿਹੇ ਨੇ। ਉਹ ਸੱਚ ਨੂੰ, ਸੱਚ ਦੇ ਤਰਕ ਹੁੰਦਾ ਹੀ ਨਹੀਂ। ਜੇ ਤਰਕ ਹੁੰਦਾ ਉਹ ਸੱਚ ਹੈ ਹੀ ਨਹੀਂ। ਜੇ ਸੱਚ ਹੈ ਤਰਕ ਹੋਊਗਾ, ਨਹੀਂ ਹੋਊਗਾ। ਜੇ ਸੱਚ ਹੈ ਤਰਕ ਹੋ ਹੀ ਨਹੀਂ ਸਕਦਾ। ਜੇ ਤਰਕ ਹੁੰਦਾ ਤਾਂ ਸੱਚ ਹੈ ਨਹੀਂ। ਜੇ ਸੱਚ 'ਤੇ ਤਰਕ ਕरूँ, ਪੁੱਠਿਆ ਦਾ ਥੱਪੜ ਐਸਾ ਖਾ ਕੇ ਜਾਊਗਾ, ਮੁੜ ਕੇ ਬੋਲਦਾ ਨਹੀਂ। ਉਹ ਕਹਿੰਦਾ ਕਾਇ ਨੇ ਬਕਵਾਸ ਲਾਇਓ, ਜਿਨ ਪਾਇਓ ਤਿਨ ਛਪਾਇਓ। ਜਿਹਨੇ ਪਾਇਆ ਉਹਨੇ ਛਪਾਇਆ। ਬਕਵਾਸ ਕਿਉਂ ਕਰਦੇ ਹੋ? ਦੁਨੀਆ ਨੂੰ ਪਤਾ ਕਿਵੇਂ ਲੱਗੂਗਾ ਜੇ ਤੁਸੀਂ ਛਪਾ ਲਿਆ? ਕਿਉਂ ਛਪਾ ਲਿਆ ਤੁਸੀਂ? ਛਪਾਉਂਦੇ ਸਵਾਰਥੀ ਹੁੰਦੇ ਨੇ। ਹਿੰਦੁਸਤਾਨ ਦੀ ਪਰੰਪਰਾ ਸੀ, ਜਿਹਦੇ ਕੋਲ ਕੋਈ ਗੁਣ ਆ ਗਿਆ ਉਹਨੇ ਛਪਾ ਲਿਆ, ਦਿੱਤਾ ਹੀ ਨਹੀਂ ਕਿਸੇ ਨੂੰ। ਕਹਿੰਦਾ ਮੈਂ ਕਮਾਈ ਕਰੂੰਗਾ, ਚਾਹੇ ਕੋਈ ਵੈਦ ਹੋਵੇ, ਕੋਈ ਵੀ ਹੁਨਰ ਹੋਵੇ, ਦਿੱਤਾ ਨਹੀਂ। ਵੈਸਟ ਵਾਲਿਆਂ ਨੇ ਹੁਨਰ ਦਿੱਤੇ ਨੇ, ਉਹ ਤਰੱਕੀ ਕਰਕੇ ਇਹ ਉਹਨਾਂ ਦੇ ਗੁਲਾਮ ਹੋਏ। ਗੁਲਾਮ ਕਿਉਂ ਹੋਏ? ਸਵਾਰਥੀ ਸੀ। ਸਵਾਰਥੀ ਗੁਲਾਮ ਹੁੰਦੇ ਨੇ। ਸਵਾਰਥੀ ਉਹ ਗੁਲਾਮ ਹੈ। ਗੁਲਾਮ ਮਾਨਸਿਕਤਾ ਦਾ ਆਦਮੀ ਹੈ ਸਵਾਰਥੀ। ਆਜ਼ਾਦ ਮਾਨਸਿਕਤਾ ਦਾ ਆਦਮੀ ਸਵਾਰਥੀ ਹੋ ਨਹੀਂ ਸਕਦਾ। ਸਵਾਰਥੀ ਕਿਵੇਂ ਹੋਏ? ਸਵਾਰਥੀ ਤਾਂ ਤੁਹਾਨੂੰ ਛੋਟਾ ਕਰਦਾ। ਸਵਾਰਥ ਤਾਂ ਬਹੁਤ ਥੋੜ੍ਹੀ ਜਗ੍ਹਾ ਸੀਮਤ ਹੁੰਦੇ ਹੋ ਤੁਸੀਂ। ਘੁੱਟਣਾ ਹੈ ਸਵਾਰਥ ਵਿੱਚ। ਸਵਾਰਥ ਤਾਂ ਚੋਰ ਹੈ। ਸਵਾਰਥੀ ਤਾਂ ਮੇਰੀ ਦੂਏ ਦੀ ਗੱਲ ਚੋਰੀ ਕਰ ਲੈਣੀ ਹੈ ਚੀਜ਼, ਗੁਣ ਆਪਣਾ ਦੇਣਾ ਨਹੀਂ। ਇਹ ਬਿਰਤੀ ਜੇ ਭਾਰਤ ਦੀ ਸੀ। ਭਾਰਤ ਹੀ ਐਡਾ ਵੱਡਾ ਦੇਸ਼ ਹੈ ਜਿਹੜਾ ਇੰਨਾ ਚਿਰ ਗੁਲਾਮ ਰਿਹਾ। ਦੁਨੀਆ ਦਾ ਕੋਈ ਦੇਸ਼ ਗੁਲਾਮ ਰਿਹਾ ਹੀ ਨਹੀਂ। ਵੇਦ ਵੀ ਇੱਥੇ, ਸਵਾਰਥ ਵੀ ਇੱਥੇ। ਕਿਉਂ? ਕਿਉਂਕਿ ਐਕਸ਼ਨ ਐਂਡ ਰਿਐਕਸ਼ਨ ਆਰ ਇਕੁਅਲ ਐਂਡ ਆਪੋਜ਼ਿਟ। ਸੱਚ ਨੂੰ ਨਿਸ਼ਕ੍ਰਿय ਕਰਨ ਵਾਸਤੇ ਓਨਾ ਹੀ ਸ਼ਕਤੀਸ਼ਾਲੀ ਝੂਠ ਚਾਹੀਦਾ, ਓਨਾ ਹੀ ਸ਼ਕਤੀਸ਼ਾਲੀ ਹੰਕਾਰ ਚਾਹੀਦਾ ਜਿਹੜਾ ਸੱਚ ਨੂੰ ਛੁਪਾ ਦੇਵੇ। ਇੰਨਾ ਹਨੇਰਾ ਪੈਦਾ ਕਰ ਦੇਵੇ, ਇੰਨਾ ਭਰਮ ਪੈਦਾ ਕਰ ਦੇਵੇ, ਇੰਨੀ ਖੇ ਉਡਾ ਦੇਵੇ, ਇੰਨੀ ਧੂੜ ਉਡਾ ਦੇਵੇ ਪ੍ਰਚਾਰ 'ਚ ਕਿ ਦੁਨੀਆ ਨੂੰ ਕੁਛ ਨਜ਼ਰ ਆਵੇ ਹੀ ਨਾ, ਉਹਨੇ ਕਰ ਦੇਵੇ। ਤਾਂ ਹੀ ਕਿਹਾ ਗੁਰਬਾਣੀ 'ਚ ਹਿੰਦੂ ਨਾ ਝੂਠ ਦੀ ਧੂੜ ਇੰਨੀ ਹੈ ਕਿਸੇ ਨੂੰ ਕੋਈ ਦਿੰਦਾ ਹੀ ਨਹੀਂ ਹੈ ਸੱਚ ਹੈ ਕੀ। ਸੱਚ ਦਾ ਗਿਆਨ ਹੀ ਨਹੀਂ ਹੈ। ਕਿੰਨੇ ਦੇਵੀ ਦੇਵਤੇ ਬਣਾਈ ਫਿਰਦੇ ਨੇ, ਆਪਣੇ ਆਪਣੇ ਸੰਤ ਬਣਾਈ ਫਿਰਦੇ ਨੇ, ਆਪਣੇ ਆਪਣੇ ਰੱਬ ਬਣਾਈ ਫਿਰਦੇ ਨੇ। ਉਹ ਮੁਸਲਮਾਨਾਂ ਨੇ ਫਿਰ ਵੀ ਇੱਕ ਤਾਂ ਮੰਨਿਆ ਹੋਇਆ ਹੈ, ਉਹ ਮੂਰਤੀ ਨੂੰ ਤਾਂ ਮੰਨਦੇ ਨਹੀਂ। ਤੁਸੀਂ ਤਾਂ ਕੁਝ ਵੀ ਨਹੀਂ ਮੰਨਿਆ। ਹਾਲਾਂਕਿ ਮੁਸਲਮਾਨ ਤੁਸੀਂ ਵਿਸ਼ਵ ਗੁਰੂ ਚਾਹੀਦੇ ਸੀ। ਉਹ ਦੋ ਧੜੇ ਨੇ। ਠੀਕ ਹੈ, ਭਾਰਤ ਵਿਸ਼ਵ ਗੁਰੂ ਹੈ, ਰਹੂਗਾ। ਇੱਥੋਂ ਹੀ ਗਿਆਨ ਪੈਦਾ ਹੋਏ, ਸਾਰੇ ਮੰਨਦੇ ਨੇ। ਹੋਇਆ ਵੀ ਹੈ ਇੱਥੋਂ, ਹੋ ਵੀ ਗਿਆ ਇੱਥੋਂ। ਪਰ ਵਿਸ਼ਵ ਗੁਰੂ ਦੇ ਵਿਰੋਧ ਵਾਲੇ ਜਿਹੜੇ ਨੇ ਉਹ ਵੀ ਤਾਂ ਇੱਥੇ ਹੀ ਨੇ। ਉਹਨਾਂ ਦੇ ਖਿਲਾਫ ਇਹ ਬਾਣੀ ਹੈ ਸਾਰੀ ਗੁਰਬਾਣੀ। ਉਹ ਵਿਰੋਧੀਆਂ ਦੀ ਜਿਹੜੀ ਧੂੜ ਅੜਾਈ ਹੈ ਉਸ ਨੂੰ ਮੀਂਹ ਪਾ ਕੇ ਸ਼ਾਂਤ ਕਰ ਰਹੀ ਹੈ। ਜਿੰਨੀ ਮਰਜ਼ੀ ਹਨੇਰੀ ਤੁਸੀਂ ਅੜਾ ਲਓ, ਜੇ ਬਾਰਿਸ਼ ਹੋ ਜਾ ਪਰਮੇਸ਼ਰ ਪਾ ਦੇਵੇ, ਸਾਰਾ ਹੀ ਡਸਟ ਥੱਲੇ ਬਹਿ ਜਾਂਦੀ ਹੈ, ਚਿੱਟਾ ਚਾਨਣ ਦਿਖਣ ਲੱਗ ਜਾਂਦਾ। ਤਾਂ ਕਿਹਾ ਮੀਂਹ ਪਿਆ ਪਰਮੇਸ਼ਰ ਪਾਇਆ। ਇਹ ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਧਾਰ। ਕਿਰਪਾ ਧਾਰ ਕਾਹਤੇ ਵਰਸੀ ਹੈ? ਪਖੰਡਵਾਦ ਤੇ, ਭਰਮ ਫੈਲਾਉਣ ਵਾਲਿਆਂ ਦੇ ਉੱਤੇ। ਆ ਸੰਤ ਜਿਹੜੇ ਬਾਰਿਸ਼ ਪਵਾ ਦਿੰਦੇ ਨੇ ਇਹਨਾਂ ਦੇ ਉੱਤੇ, ਜਿਹੜੇ ਢੱਕਣ ਚੱਕ ਕੇ ਮੀਂਹ ਪਵਾ ਦਿੰਦੇ ਨੇ ਉਹਨਾਂ ਦੇ ਉੱਤੇ।
ਕਿ ਉਹ ਉਹਨਾਂ ਦੀ ਧੂੜ ਜਿਹੜੀ ਝੂਠ ਦੀ ਹੈ ਨਾ, ਗੁੰਮਰਾਹ ਕੀਤਾ ਹੋਇਆ ਲੋਕਾਂ ਨੂੰ, ਉਹਦੇ 'ਤੇ ਬਾਰਿਸ਼ ਪਈ ਆ। ਬਾਰਿਸ਼ ਕਦ ਪੈਣੀ, ਕਦ ਅਸਰ ਕਰਦੀ ਹੈ? ਜਾਂ ਲੋਕਾਂ ਦਾ ਭਰਮ ਦਾ ਜਿਹੜਾ ਨਾ ਕੋਟ ਢਹਿ ਜਾਵੇ। ਜਦੋਂ ਕਹਿੰਦਾ ਸਭੇ ਪਹਿਲਾਂ ਤਾਂ ਗਿਆਨ ਦੀ ਆਵੇ ਹਨੇਰੀ। ਦੇਖੋ ਭਾਈ, ਗਿਆਨ ਕੀ ਆਈ ਆਂਦੀ, ਪਹਿਲਾਂ ਗਿਆਨ ਕੀ ਆਂਦੀ ਆਉਂਦੀ ਹੈ ਸੰਸਾਰ 'ਚ, ਉਹਦਾ ਕੋਈ ਜਵਾਬ ਨਹੀਂ ਹੁੰਦਾ ਕਿਤੇ। ਗੁਰਬਾਣੀ ਦੇ ਅਰਥ ਗਿਆਨ ਕੀ ਆਂਦੀ ਹੈ, ਇੰਟਰਨੈਟ 'ਤੇ ਪਏ ਨੇ, ਦੇਖ ਲਓ। ਜਿਹੜਾ ਕਹਿੰਦਾ ਨਹੀਂ ਆਂਦੀ ਉਹ ਆ ਜਾਵੇ, ਮਿਲ ਲਵੇ, ਦਵੇ ਜਵਾਬ ਕਿਹੜਾ ਦਿੰਦਾ? ਇਹਨੇ ਸਾਰੀ ਭਰਮ ਦੀ ਜਿਹੜੀ ਤੁਹਾਡੇ ਚਾਦਰਾਂ ਤਾਣੇ ਤੇ ਪਰਦੇ, ਉਹ ਸਾਰੇ ਉਡਾਤੇ। ਸਭੇ ਉਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਧੀ। ਮਾਇਆ ਨਾਲ ਬੰਨੀ ਹੋਈ ਜਿਹੜੀ ਸੁਰਤ ਸੀ ਨਾ, ਧਿਆਨ ਸੀ ਤੁਹਾਡਾ, ਉਹ ਮਾਇਆ ਤੋਂ ਧਿਆਨ ਛੁਡਾ ਦੇਣਾ। ਹੁਣ ਮਾਇਆ ਤੋਂ ਧਿਆਨ ਛੁੱਟ ਜਾਣਾ ਹੁਣ ਆਪ ਹੀ ਤੁਹਾਡਾ। ਨਹੀਂ ਛੱਡੋਗੇ ਤਾਂ ਮੌਤ ਹੈ। ਆਤਮ ਚਿੰਤਨ ਵੱਲ ਜਾਣਾ ਪਊਗਾ। ਮਾਇਆ ਚਿੰਤਨ ਦੀ ਬਜਾਏ ਆਤਮ ਚਿੰਤਨ। ਪਹਿਲਾਂ ਸਾਨੂੰ ਮਾਇਆ ਚਿੰਤਨ ਹੈ, ਮਾਇਆ ਦੀ ਚਿੰਤਾ ਹੈ। ਮਾਇਆ ਚਿੰਤਨ ਛੱਡ ਕੇ ਮਾਇਆ ਚਿੰਤਨ ਨਾਲ ਪ੍ਰੋਬਲਮ ਪੈਦਾ ਹੋਈਆਂ ਨੇ, ਸਵਾਰਥ ਹੈ। ਆਤਮ ਚਿੰਤਨ ਵੱਲ ਜਾਣਾ ਪਊਗਾ। ਆਤਮ ਚਿੰਤਨ ਵੱਲ ਉਹ ਹਨੇਰੀ ਲੈ ਕੇ ਜਾਂਦੀ ਹੈ, ਗਿਆਨ ਕੀ ਆਈ ਜਾਂਦੀ, ਜਿਹੜੀ ਖੇ ਉਡਾ ਕੇ ਪਾ ਰਹੇ ਹੋ ਲੋਕਾਂ ਦੇ ਅੱਖਾਂ 'ਚ। ਉਹ ਜਦ ਬਾਰਿਸ਼ ਹੁੰਦੀ ਹੈ, ਖੇ ਸਾਰੀ ਥੱਲੇ ਦਬ ਜਾਂਦੀ ਹੈ, ਔਰ ਦੁਬਾਰਾ ਉੱਡਦੀ ਨਹੀਂ। ਫਿਰ ਧਰਤੀ ਗਿੱਲੀ ਹੋ ਜਾਂਦੀ ਹੈ, ਜਿੰਨੀ ਮਰਜ਼ੀ ਹਵਾ ਚੱਲੀ ਜਾਵੇ। ਹਵਾ ਜਿੰਨੀ ਮਰਜ਼ੀ ਚੱਲੀ ਜਾਵੇ, ਖੇ ਨਹੀਂ ਉੱਡਦੀ। ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਣੇ ਸੰਤ, ਬਾਅਦ 'ਚ ਲੋਕਾਂ ਦੀਆਂ ਅੱਖਾਂ 'ਚ ਨਹੀਂ ਖੇ ਪਾ ਸਕਦੇ, ਕਿਉਂਕਿ ਧਰਤੀ ਜੰਮ ਗਈ। ਬੱਚਿਆਂ ਨੇ ਵੀ ਜਵਾਬ ਦੇ ਦੇਣਾ ਤੁਹਾਡੇ ਮੂੰਹ 'ਤੇ ਹੀ, ਤੁਹਾਡੀ ਗੱਲ ਦਾ ਵੀ ਝੂਠ ਬੋਲਦੇ ਹੋ, ਇਹ 'ਚ ਰੱਖਿਆ ਹੋਇਆ ਕੀ ਹੈ? ਗਿਆਨ ਪਰ ਜਾਂ ਪ੍ਰਕਾਸ਼ ਹੋ ਗਿਆ ਤਾਂ ਚੁੱਪ ਕਰ ਜਾਂਦੇ ਨੇ ਸਾਰੇ, ਐਵੇਂ ਚੁੱਪ ਕਰਨਗੇ। ਇਹ ਖੇ ਬੰਦ ਹੋ ਜਾਂਦੀ ਹੈ। ਇਹ ਖੇ ਵਾਲੇ ਕਹਿੰਦੇ ਸੀ, ਜਿਨ ਪਾਇਓ ਤੈਨੇ ਛਪਾਇਓ। ਕਬੀਰ ਨੇ ਤਾਂ ਛਪਾਇਆ ਨਹੀਂ। ਜਦ ਪ੍ਰਗਟ ਕਰਨ ਵਾਲਾ ਆ ਗਿਆ, ਫਿਰ ਦੂਏ ਜਿਹੜੇ ਸੀਗੇ ਖੇਡ ਆਉਣ ਵਾਲੇ ਆਪੇ ਚੁੱਪ ਹੋ ਜਾਂਦੇ ਨੇ। ਨਹੀਂ ਤਾਂ ਲੋਕ ਕਹਿੰਦੇ ਕਿਉਂ ਖੇਡ ਆਉਣਾ? ਖੇਡ ਆਉਣੇ ਵਾਲੇ ਤਾਂ ਆਪਸ ਵਿੱਚ ਲੜਦੇ ਨੇ। ਹੁਣ ਅੰਦਰੋਂ ਤਾਂ ਪਹਿਲਾਂ ਵੀ ਇੱਕ ਦੂਏ ਦੇ ਖਿਲਾਫ ਹੀ ਹੁੰਦੇ ਨੇ ਸਾਰੇ। ਅੰਦਰੋਂ ਤਾਂ ਸਾਰੇ ਸਵਾਰਥੀ ਨੇ, ਸੰਗਤ ਪਿੱਛੇ ਲੜਦੇ ਨੇ। ਸੰਤ ਕਿਹੜੇ ਸੰਤ ਨੂੰ ਚੰਗਾ ਸਮਝਦਾ? ਅੰਦਰੋਂ ਕੋਈ ਨਹੀਂ ਸਮਝਦਾ, ਉੱਤੋਂ ਹਾਂਜੀ ਹਾਂਜੀ ਹੈ। ਸਿਆਸਤਦਾਨ ਨੇ ਸਾਰੇ ਹੀ ਸਵਾਰਥੀ ਨੇ। ਇਹ ਵੀ ਸਿਆਸਤਦਾਨਾਂ ਦੇ ਚੇਲੇ ਨੇ, ਉਹ ਵੀ ਸਿਆਸਤਦਾਨ ਨੇ। ਇਹ ਹੋਰ ਤਰ੍ਹਾਂ ਦੀ ਸਿਆਸਤ ਹੈ ਇਹਨਾਂ ਦੀ, ਧਰਮ ਵਾਲੀ ਸਿਆਸਤ ਹੈ। ਸਿਆਸਤ ਕੀ ਕਹਿੰਦੇ? ਬੇਈਮਾਨੀ, ਵਿਸ਼ਵਾਸਘਾਤ। ਵਿਸ਼ਵਾਸਘਾਤ ਦਾ ਦੂਆ ਨਾਮ ਸਿਆਸਤ ਹੈ। ਇਹ ਧਰਮ ਦਾ ਵਿਸ਼ਵਾਸਘਾਤ ਕਰਦੇ ਨੇ। ਜੋ ਕਹਿੰਦੇ ਨੇ ਉਹ ਸੱਚ ਨਹੀਂ ਹੈ, ਵਿਸ਼ਵਾਸਘਾਤ ਹੈ। ਲੋਕ ਵਿਸ਼ਵਾਸ ਕਰਦੇ ਨੇ ਸੰਤ ਨੇ, ਇਹਨਾਂ ਨੇ ਵਿਸ਼ਵਾਸਘਾਤ ਕੀਤਾ। ਗੁਰੂ ਨਾਲ ਵੀ ਕੀਤਾ। ਕਹਿੰਦੇ ਨੇ ਗੁਰੂ ਦੇ ਅਸੀਂ ਸਿੱਖ ਹਾਂ, ਗੁਰਬਾਣੀ ਤੋਂ ਉਲਟਾ ਪ੍ਰਚਾਰ ਕਰਦੇ ਨੇ। ਗੁਰੂ ਦੇ ਵੀ ਇਹ ਮੁਲਜ਼ਮ ਨੇ, ਸੰਗਤ ਗੁਰੂ ਦੀ ਸੰਗਤ ਦੇ ਮੁਲਜ਼ਮ ਨੇ, ਤਾਂ ਗੁਰੂ ਦੇ ਵੀ ਮੁਲਜ਼ਮ ਨੇ। ਗੁਰੂ ਸੰਗਤ ਤਾਂ ਗੁਰੂ ਦੀ ਹੈ ਨਾ, ਸੰਗਤ ਤਾਂ ਗੁਰੂ ਕਰਕੇ ਪੈਸਾ ਦਿੰਦੀ ਹੈ ਨਾ। ਸੰਗਤ ਤਾਂ ਗੁਰਬਾਣੀ ਇਹਨਾਂ ਦੇ ਮੂੰਹ ਸ਼ਬਦ ਨਿਕਲਦੇ ਨੇ ਤੇ ਵਿਸ਼ਵਾਸ ਕਰਦੀ ਹੈ ਨਾ। ਤੇ ਵਿਸ਼ਵਾਸ ਘਾਤੀ ਤਾਂ ਫਿਰ ਇਹ ਹੋਏ ਨਾ। ਵਿਸ਼ਵਾਸ ਘਾਤੀ ਇਹ ਆਪ ਨੇ, ਕੁਲ ਘਾਤੀ ਨੇ ਹੈ। ਇੱਕੋ ਕੁਲ ਗੁਰਬਾਣੀ ਸੁਣਨ ਵਾਲਿਆਂ ਦੀ, ਆਪਣੇ ਕੁਲ ਨਾਲੇ ਘਾਤ ਕਰਦੇ ਹੋ, ਉਲਟਾ ਕੇ ਅਰਥ ਦਿੰਦੇ ਹੋ। ਬਹੁਤ ਬੜਾ ਅਪਰਾਧ ਹੈ। ਭੁਲੇਖੇ 'ਚ ਨਾ ਰਹੋ, ਧਾਰਮਿਕ ਅਪਰਾਧ ਹੈ। ਕਹੀ ਜਾਓ ਅਸੀਂ ਸੰਤਾਂ ਅੱਗੇ ਬਥੇਰੇ ਸੀ। ਇਹ ਬਨਾਰਸ ਕੇ ਠੱਗ ਉਹਨਾਂ ਨੂੰ ਕਿਹਾ, ਗੁਰਬਾਣੀ ਕਹਿੰਦੀ ਬਨਾਰਸ ਕੇ ਠੱਗ, ਤੁਸੀਂ ਕਹਿੰਦੇ ਹੋ ਸੰਤ ਹੋ। ਜੇ ਗੁਰਬਾਣੀ ਬਨਾਰਸ ਕੇ ਠੱਗ ਮੰਨਦੀ ਹੈ, ਤੁਸੀਂ ਸਾਬਤ ਕਰੋ ਅਸੀਂ ਬਨਾਰਸ ਕੇ ਠੱਗ ਨਹੀਂ ਹੈਗੇ। ਜਿਹੜਾ ਕੁਛ ਕਰ ਰਹੇ ਉਹਦੇ ਹਿਸਾਬ ਨਾਲ ਬਨਾਰਸ ਕੇ ਠੱਗ ਹੋ।
क्योंकि बनारस वाली विचारधारा ही प्रचारी जाती है गुरमत बना के इस वक्त। बनारस वाले ठग ने गुरबाणी मनती है तो बनारस दे ठग होए, बनारस दे पैदा किए हुए ठग कि इन्नी खे उड़ा दो सच का किसी को पता ही ना लगे। ये गंगा जमुना की विचारधारा है, ये ऋषिया मुनिया की विचारधारा है। खेड़ आना, आपस में सहमत नहीं, बेदां तो थले लाना, रहत दे नाल मर्यादा जोड़ देनी। मर्यादा मैनमेड होंदी है, अपनी मर्जी होंदी है। जिहड़ी अपनी मर्जी त्यागनी सी 100% वो त्यागी नहीं, थोड़ी जी त्यागी, बाकी नहीं त्यागी। इन्नी क त्यागी कि गुरबाणी नूं उत्तों उत्तों मन लिया, कुछ चंगियां सौखियां सौखियां गल्लां मन लियां। जिथे जाके गुरबाणी छड़ाउंदी है ना, फिर माया दा मोह, उत्थे जाके मुकर गए। ना छड़नी है माया, ना छड़ होंदा मोह, ना छड़ होंदा स्वार्थ, ये नहीं छड़ होंदा। उत्थे आके मुकर गए। ज्ञान है नहीं सी, नाले पहला ज्ञान लैन का विषय ही नहीं सी। संत बनने तो संत तां बनते जी ज्ञान लेंदे। ਉਹੀ ਗੱਲ ਇੱਥੇ ਆ ਕੇ ਡਿੱਕਾ ਬਣੀ ਹੋਈ ਆ ਕਬੀਰ ਨੂੰ। ਆ ਤਾਂ ਸੀਗਾ ਸਿਰਫ ਜਿਹੜਾ ਪਹਿਲਾਂ ਕੀਤਾ ਕੱਲ, ਉਹ ਰਹਾਉ ਦੀ ਪੰਕਤੀ ਹੈ, ਉਹ ਮਸਲਾ ਹੈ ਸ਼ਬਦ ਦਾ। ਅਸਲ 'ਚ ਗੱਲ ਹੈ ਕੀ? ਗੱਲ ਇਹ ਹੈ, ਮਸਲਾ ਕਿਉਂ ਲੀਜਿਆ ਗੜ ਬੰਕਾ ਪਾਈ। ਆ ਜਿਹੜਾ ਸਰੀਰ ਹੈ ਨਾ, ਇਹ ਗੜ ਇਹ ਮੈਂ ਬਣਾਇਆ ਸੀ ਆਪਣੇ ਵਾਸਤੇ, ਮੈਂ ਇਹਦੇ ਅੰਦਰ ਹਾਂ। ਹੁਣ ਜਿਹੜਾ ਮੇਰਾ ਦੂਆ ਰੂਪ ਹੈ, ਉਹ ਵਰਤ ਹੋ ਸਕਦਾ ਸਰੀਰ ਨੂੰ। ਮੇਰੀ ਡਿਊਟੀ ਹੈਗੀ ਹੈ ਹਾਰਟ ਚਲਾਉਣ ਦੀ, ਇਹਨੂੰ ਜੀਵਨ, ਮੈਂ ਇਹਦਾ ਜੀਵਨ ਹਾਂ। ਜੱਗ, ਇਹ ਜੱਗ ਹੈ ਸਰੀਰ, ਇਹਦਾ ਜੀਵਨ ਮੈਂ ਹਾਂ। ਮੇਰੀ ਵਜ੍ਹਾ ਨਾਲ ਸਰੀਰ ਚੱਲਦਾ, पर मैं बोल नहीं सकता। मैं अपने मन नूं, बुद्धि नूं सलाह दे सकता। सीता लक्ष्मण विछड़े हुए ने रामचंद्र नो, राम तो घट विच बोलता, सबे घट राम बोला। अंदर हिरदे तो राम ही बोलता सब दे, पर सीता लक्ष्मण दोए खोपड़ी च बैठे ने, बाहर ने, विछड़े हुए ने। ये तिन्ने मिलन तो गल बने, तिन्ने मिलन, कोई मिलाउण वाला होवे इन्हां नूं। ये अपने घट चों निकल के शरीर च तां बनना जाणदे सी, शरीर नूं छड्ड के हिरदे जाना नहीं जानते हुण, क्योंकि अखां नाल बाहर निकल गए। ज्ञान इंद्रिय ने कन्नां नाल बाहर जुड़ गए, नक है, मूँह है, पंजे ज्ञान इंद्रियां दे नाल बाहर जुड़ गए। ऐसे माया च बाहर जुड़े, बाकी पिछा ही भुल गए। ऐसे परदेस आए, अपना देश ही भुल गए। हुण मन परदेसी है, मन परदेसी आ, ये परदेसी है। आ बाहर जो अखां नूं दींदा परदेस है। ये तो इत्थे रहिंदा तो कहंदा मैं इत्थे रहना। ओए तू कानूं रहना, इत्थे तो शरीर है, इत्थे दा तां। पर तैनूं ये नहीं पता मैं और मेरा शरीर की हाँ।